ਡਾਕਟਰ ਜ਼ਹੂਰ ਅਹਿਮਦ ਅਵਾਨ ਸਾਹਿਬ ਨੂੰ ਗੁਜ਼ਾਰਿਸ਼ ਕਰਨਾ ਕਿ ਆਖਰੀ ਕਲਮਾਤ ਅਦਾ ਕਰਨ ਅਤੇ ਇਸਦੇ ਨਾਲ ਹੀ ਅਸੀਂ ਹਿੰਕੋ ਆਲਮੀ ਕਾਨਫਰੰਸ ਦਾ ਇਸ ਸੈਸ਼ਨ ਦਾ ਅਖਤਤਾਮ ਕਰ ਸੀ। ਮੁਹਤਰਮ ਡਾਕਟਰ ਜ਼ਹੂਰ ਅਹਿਮਦ ਅਵਾਨ ਤਮਗਾ ਇਮਤਿਆਜ਼ ਹਕੂਮਤ ਪਾਕਿਸਤਾਨ ਚੇਅਰਮੈਨ ਗੰਦਾਰਾ ਹਿੰਕੋ ਬੋਰਡ। ਮੇਰੀ ਭੈਣੋ ਅਤੇ ਭਰਾਓ, ਕਾਬਿਲ ਇਹਤਰਾਮ ਦੋਸਤੋ, ਇਹ ਸਾਡੇ ਵਾਸਤੇ ਅੱਜ ਇੱਕ ਵਾਕਈ ਖੁਸ਼ੀ ਦਾ ਮਕਾਮ ਹੈ ਕਿ ਅੱਜ ਅਸੀਂ ਇਸ ਖੁਆਬ ਨੂੰ ਜਿਹੜਾ ਸਾਡੇ ਬਜ਼ੁਰਗਾਂ ਨੇ ਵੀ ਕਿਸੇ ਜ਼ਮਾਨੇ 'ਚ ਸ਼ਾਇਦ ਲਫਜ਼ਾਂ ਦੇ ਬਗੈਰ ਦੇਖਾ ਆਇਆ, ਉਹ ਉਸਨੂੰ ਅੱਜ ਅਸੀਂ ਪੂਰਾ ਕਰਨ ਦੀ ਪੋਜੀਸ਼ਨ 'ਚ ਆ ਗਏ ਹਾਂ। ਔਰ ਇਸ ਦੇ ਪਿੱਛੇ ਜਿਹੜੀ ਸ਼ਬਾਨਾ ਰੋਜ਼ ਦੀ ਮਿਹਨਤ ਉਹ ਮੁਸ਼ੱਕਤ ਹੈ, ਇਸ ਕਰ ਬਹੁਤ ਸਾਰੇ ਲੋਕਾਂ, ਬਹੁਤ ਸਾਰੇ ਸਾਡੇ ਜਿਹੜੇ ਕਾਰਕੁਨ ਕਾਰਗੁਜ਼ਾਰ ਮਿਹਨਤ ਕਸ਼ ਲੋਕ ਹਨ, ਆਪਣੀ ਜਾਨ ਅਤੇ ਆਪਣੀ ਅਨਾ ਨੂੰ ਭੁਲਾ ਦੇਣ ਵਾਲੇ ਲੋਕ ਬਹੁਤ ਸਾਰੇ ਨੇ, ਇਤਨੇ ਨਾਮ ਹਨ ਕਿ ਹੁਣ ਵੀ ਗਿਣਤੀ ਨਹੀਂ ਕਰ ਸਕਦੇ। ਪੈਸੇ ਤਾਂ ਠੀਕ ਹੈ, ਇੱਕ ਆਦਮੀ ਇੱਕ ਦਿਨ ਵੀ ਨਹੀਂ ਆਇਆ, ਮੈਨੂੰ ਕਹਿੰਦਾ ਕਿਤਨੇ ਪੈਸੇ ਮੰਗਣੇ, ਕਹਿੰਦੇ ਕਿ 50,000, ਕਹਿੰਦੇ ਬਸ ਇਹੀ ਤੇਰੀ ਉਹ ਤੂਰਾ ਹੀ ਕਿ 50,000 ਰੁਪਏ ਮੰਗਣੇ, ਲੱਖ ਰੁਪਏ ਦਾ ਮੰਗ ਦੋ ਨਾ, ਲੇਕਿਨ ਉਹ ਨਹੀਂ ਹੈ ਮਸਲ ਨਹੀਂ ਆਇਆ। ਲੇਕਿਨ ਇੱਕੋ ਆਦਮੀ ਜਿਹੜੇ ਸੁਬਹ ਸੀ ਸ਼ਾਮ ਤੱਕ ਰਾਤੀ ਸਿਰ ਤਲੇ ਕਿਤਾਬਾਂ ਰੱਖ ਕੇ ਅਤੇ ਗੰਦਾਰਾ ਦੇ ਦਫ਼ਤਰ 'ਚ ਲੇਟ ਹੋਇਆ, ਉਹ ਵੀ ਖਿਦਮਤ ਪਿਆ ਕਰਦਾ, ਉਹਨੇ ਖਿਦਮਤਗਾਰਾਂ ਦੇ ਵਿਚਕਾਰ ਅਗਰ ਕੋਈ ਇੱਕ ਨਾਮ ਕਿਸੇ ਦਾ ਇੰਤਖਾਬ ਕੀਤਾ ਜਾਵੇ ਤਾਂ ਉਹ ਹੋਵੇ ਜਨਾਬ ਜ਼ਿਆਉਦੀਨ, ਸੈਕਟਰੀ ਗੰਦਾਰਾ ਹਿੰਕੋ ਬੋਰਡ। ਇਹ ਗੱਲ ਮੈਂ ਮੁਬਾਲਗੇ ਦੇ ਬਗੈਰ ਕਹਿ ਰਹਾ ਹਾਂ ਔਰ ਕਹਿ ਚੁੱਕੋ ਹਾਂ ਕਿ ਅਗਰ ਇਹ ਸ਼ਖਸ ਨਾ ਹੁੰਦਾ, ਇਹ ਇੱਕ ਬੰਦਾ ਨਾ ਹੁੰਦਾ ਤਾਂ ਸਾਡੇ ਜੇ 1,000 ਬੰਦੇ ਹੁੰਦੇ, 1,000, ਮੈਂ ਬਿਲਕੁਲ ਸਾਫ਼ ਕਹਿਣਾ ਵਾਂ, ਇਹ ਕਾਨਫਰੰਸ ਨਾ ਹੁੰਦੀ ਅਤੇ ਨਾ ਗੰਦਾਰਾ ਬੋਰਡ ਹੁੰਦਾ। ਸਿਰਫ ਇਹ ਸਭ ਜਿੰਨੇ ਪਿਸ਼ਾਵਰ ਦੇ ਲੋਕ ਹਨ ਜਿਹਨਾਂ ਨੇ ਕੰਮ ਕੀਤਾ ਉਹ ਜਾਣਦੇ ਨੇ ਕਿ ਜ਼ਿਆਉਦੀਨ ਜਿਹੜਾ ਔਰ ਉਸਦੇ ਨਾਲ ਡਾਕਟਰ ਅਦਨਾਨ ਗੁਲ, ਇਹ ਦੋ ਸ਼ਖਸ ਜਿਹੜੇ ਨੇ ਇਸ ਗੰਦਾਰਾ ਬੋਰਡ ਨੂੰ ਚਲਾ ਰਹੇ ਨੇ। ਬਹੁਤ ਸਾਰੇ ਸਾਡੇ ਸਾਥੀ ਆਉਂਦੇ ਨੇ, ਆਪਣਾ ਆਪਣਾ ਰੋਲ ਅਦਾ ਕਰਦੇ, ਲੇਕਿਨ ਜਜ਼ਬਾ, ਮੈਂ ਇਹਨਾਂ ਨੂੰ ਮਜ਼ਾਕ ਨਾਲ ਕਹਿਣਾ ਹੁੰਦਾ, ਮੈਂ ਕਹਿੰਦਾ ਯਾਰ ਫਿਰ ਵੀ ਨਿੱਜੀ ਮਹਿਫਲਾਂ 'ਚ ਕਹਿਣਾ, ਓਪਨਲੀ ਨਹੀਂ ਕਹਿਣਾ ਮੈਂ ਕਿ ਯਾਰ ਕੋਈ ਇਹਦੇ 'ਚ ਫਤਵੇ ਮਤਵੇ ਨਾਲ ਲੱਗ ਜਾਊਨ ਕਿ ਅਗਰ ਹਿੰਕੋ ਦੇ ਵਿਚਕਾਰ ਕੋਈ ਪੈਗੰਬਰ ਆਉਣਾ ਹੁੰਦਾ ਤਾਂ ਉਹ ਜ਼ਿਆਉਦੀਨ ਹੁੰਦਾ। ਟਰੱਕ ਦੇ ਥੱਲੇ ਵੀ ਵੜੇ ਨਾ ਹਿੰਕੋ ਦੀ ਖਾਤਰ ਨੂੰ ਪਲਟਾ ਦਿੰਦਾ। ਤਾਂ ਇਹ ਉਹ ਸ਼ਖਸ ਹੈ ਕਿ ਇਹਨੇ ਬੜੇ ਬੜੇ ਟਰੱਕ ਪਲਟਾਏ ਹਨ ਔਰ ਬੇਲੋਸ। ਮੈਂ ਹੈਰਾਨ ਹਾਂ ਕਿ ਯਾਰ ਇਸ ਆਦਮੀ ਨੂੰ ਕੀ ਹੋਇਆ, ਨਾ ਗਰਮੀ, ਨਾ ਸਰਦੀ, ਨਾ ਰੋਜ਼ੇ, ਨਾ ਖੋਜੇ, ਨਾ ਕੋਈ ਮੌਕਾ ਮਾਲ, ਈਦ ਸ਼ਬਰਾਤ, ਇਹ ਦੇਖ ਇਹਨੂੰ। ਮੈਂ ਕਹਿੰਦਾ ਕਿ ਮੈਂ ਅਕਸਰ ਮਜ਼ਾਕ ਵੀ ਕਦੀ ਕਦੀ ਘਰ ਕਰਨਾ ਇਸੇ ਜ਼ਿਆਉਦੀਨ ਸਾਹਿਬ ਦੇ ਕਾਸਟ ਉੱਤੇ, ਮੇਰੇ ਘਰ 'ਚ ਬੜੀ ਮਜ਼ਾਕਾਂ ਆਉਂਦੀਆਂ ਹਨ। ਜਿਹੜੀ ਗੱਲ ਹੋਏ ਤਾਂ ਉਹ ਕਹਿੰਦੇ ਜੀ ਹੁਣ ਜ਼ਿਆਉਦੀਨ ਆਉਂਦਾ ਤਾਂ ਕੀ ਕਹਿੰਦਾ, ਟੈਲੀਵਿਜ਼ਨ 'ਤੇ ਕੋਈ ਪ੍ਰੋਗਰਾਮ ਆਉਂਦਾ, ਕਾਇਦੇ ਆਜ਼ਮ ਦਾ ਕੋਈ ਜੁਮਲਾ ਆਉਂਦਾ, ਮੈਂ ਕਿ ਜ਼ਿਆਉਦੀਨ ਆਉਂਦਾ ਤਾਂ ਕਾਇਦੇ ਆਜ਼ਮ ਨੂੰ ਵੀ ਕਹਿੰਦਾ ਇਨਕੋ ਬੋਲ। ਨਹੀਂ ਤਾਂ ਪਾਕਿਸਤਾਨ ਨਾ ਬਣਾਉਣੇ ਦੇ ਸਹੀ। ਤਾਂ ਜ਼ਿਆਉਦੀਨ ਇਹ ਜਿਹਾ ਆਦਮੀ ਹੈ ਕਿਸੇ ਸਾਹਮਣੇ ਅਸੀਂ ਉਰਦੂ ਬੋਲਦੇ ਹਾਂ ਵੀ ਘਬਰਾਉਂਦੇ ਹਾਂ ਅਤੇ ਅੰਗਰੇਜ਼ੀ ਬੋਲਦੇ ਹਾਂ ਵੀ ਸਾਡੇ ਪੈਰ ਟੰਗਾਂ ਲਰਜ਼ਦੀਆਂ, ਕਿ ਜ਼ਿਆਉਦੀਨ ਜਿਹੜਾ ਇਨਕੋ ਇਨਕੋ ਕਰਦਾ ਆਪੇ ਇਨਕੋ ਹੋਈ ਵਾਲਾ ਕਿੱਸਾ ਹੋ ਚੁੱਕੋ ਹੈ। ਔਰ ਮੈਂ ਚੁੱਕੇ ਖਸ ਇਹਨਾਂ ਨੇ ਔਰਾਂ ਦਾ ਤਸਕਰਾ ਕੀਤਾ ਤਾਂ ਮੈਂ ਆਪਣਾ ਫਰਜ਼ ਸਮਝਦੇ ਹਾਂ ਗੰਦਾਰਾ ਬੋਰਡ ਦੇ ਇੱਕ ਇੱਕ ਅਹੁਦੇਦਾਰ ਦੀ ਹੈਸੀਅਤ 'ਤੇ ਕਿ ਮੈਂ ਇਹਨਾਂ ਨੂੰ ਖਰਾਜ ਤਹਿਸੀਨ ਪੇਸ਼ ਕਰਾਂ, ਜ਼ਬਾਨੀ ਵੀ ਔਰ ਮੈਂ ਕਲਮੀ ਵੀ ਅਦਾ ਕਰ ਚੁੱਕਾ ਹੋਇਆ। ਕਲ ਮੇਰੇ ਕਈ ਕਾਲਮਾਂ ਦੇ ਵਿਚਕਾਰ ਇਹਨਾਂ ਦਾ ਜ਼ਿਕਰ ਖੈਰ ਪਿਆਰ ਮੁਹੱਬਤ ਦੇ ਨਾਲ ਆਉਂਦਾ ਵੇ। ਮਜ਼ੇ ਦੀ ਗੱਲ ਇਹ ਵੇ ਕਿ ਇਹ ਤਾਂ ਮੈਂ ਔਰ ਅਦਨਾਨ ਗੁਲ ਅਸੀਂ ਸਿਆਸੀ ਤੌਰ 'ਤੇ ਬਿਲਕੁਲ ਕੁਤਬੈਨ ਦਾ ਸਾਡੇ 'ਚ ਫਰਕ ਹੈ। ਇਹ ਜਮਾਤ ਇਸਲਾਮੀ ਦੇ ਆਦਮੀ ਹੈ, ਅਸੀਂ ਤਰੱਕੀ ਪਸੰਦ ਲੋਕ ਹਾਂ, ਸਾਡਾ ਇਹਦਾ ਤਾਂ ਕੋਈ ਤਾਲੁਕ ਹੀ ਨਹੀਂ ਹੋ ਸਕਦਾ। ਇਹ ਅਗਜ਼ਾ ਵਸ ਚਲੇ ਤਾਂ ਉਹਨੂੰ ਡਸ ਕਰੇ ਜਿਹੜੇ ਨਜ਼ਰੀਆਤੀ ਇਤਬਾਰ ਹੈ, ਲੇਕਿਨ ਇਨਕੋ ਦੀ ਕਾਜ਼ ਦੀ ਖਾਤਰ ਅਸੀਂ ਇੱਕ ਪਲੇਟਫਾਰਮ 'ਤੇ ਜਮ੍ਹਾਂ ਹੋਏ ਹਾਂ। ਕਦੀ ਸਾਡੇ ਦਰਮਿਆਨ ਕੋਈ ਇਸ ਕਿਸਮ ਦੀ ਗੱਲ ਨਹੀਂ ਹੋਈ ਜਿੱਥੋਂ ਇਹ ਪਤਾ ਲੱਗੋ ਹੋਵੇ ਕਿ ਇਹ ਜਮਾਤ ਇਸਲਾਮੀ ਦਾ, ਜਾਂ ਇਹ ਪਤਾ ਲੱਗੋ ਹੋਵੇ ਕਿ ਅਸੀਂ ਤਰੱਕੀ ਪਸੰਦ ਕਿਸੇ ਤਹਿਰੀਕ ਦੇ ਨਾਲ ਵਾਬਸਤਾ ਹਾਂ। ਇਹ ਸਾਡਾ ਇਹ ਦੇਖੋ ਇਸ ਜਗ੍ਹਾ ਦਾ ਇੱਕ ਕਾਜ਼ ਹੈ। ਔਰ ਮਜ਼ੇ ਦੀ ਗੱਲ ਇਹ ਕਿ
اس نے اپنی پارٹی دے نال بھی اختلاف کیتا ہے اور انہوں نے بھی مقابلہ کیتا ہے اور لڑائیاں کیتا ہے تواڈے سامنے ایتھے سراج الحق صاحب نے کیا کیا کہ کتنے زمانے دا ایزا تعلق ہے انہاں دا بچپن سی سٹوڈنٹ یونین دے اور اے لوگ ہون جڑے مومبتی تے انگلی رکھ کے تے الف اٹھانے نے لوگ ہون اے اپنی اے انہاں معمولی آدمی نے سمجھو اے اپنے نظریاتی طور دیتے اسی بھی نظریاتی ہیں وہ مومبتیاں تے انگلیاں نہیں رکھنے ہونے ہاں تو تتی زمین ہوئے تو نس جانے ہیں اے نہیں نس دے ہوندے اے بڑے تکڑے لوگ ہون لیکن ان کو دی کاز واسطے اس شخص نے اپنی اس انانو اس نظریاتی جڑا تعلق ہے ایک بڑی اچھی زبردست پوسٹ دے تے موجود آیا اور اتھے چونکہ عزت صبح و شام ایک ہی کام ہے ان کو ہی ان کو آخر جڑے غنیم آئے انہوں نے اس نے چھاپا مارے عورتیں سب کچھ نہیں بگاڑ سکتے یہ کہندے کہ جی تو رات دن دفتر چ بیٹھے ابھی ان کو دا کام کر دے اس بیچارے نو ورچولی اس دفتر چو میں اور لفظ استعمال کرنا فرق کیتا گیا یہ سڑک تے آ گیا لیکن اسے منہ چو ایک حرف شکایت نہیں نکلا دیسو اسی تو رہسی ہے نہ رہسی ہے آئندہ جڑے ساڈے نوجوان نسل دے لوگ ہن بس اے آدمی نو اسی صحت تے زندگی دی دعا منگو انشاءاللہ اے ان کو نو بڑا اگے لے کے جاسی باقی تواڈے سب دوستاں دا شکریہ تواڈی بڑی خوبصورت تجاویز کامنٹس جڑے قراردادہ او ساریاں ساڈے کول آ گئی ہیں باقی قراردادہ کاغذ دیا لکھی کشتیوں دیا ہن او ہوائی فائر ہوندے او دے پیچھے جد تک عمل نہ ہوئے او دے پیچھے ایک تحریک نہ ہوئے اور پھر ایوے کہ درخواست ہی ہو سکتی ہے نا ایک آدمی ڈنڈا لے کے تو جا کے نہیں کرنے کے نہیں کرنا ایک ساڑا بڑا تیز جذباتی دوست ہے ایسی گندارا ہے دا اے سی اکیڈمی وغیرہ بڑھانے دے سلسلے انہیں کیا کہ جی میں جو کہ یادگار تھے جانا ہوا تھے تا آدم مر پھوکھڑ تال کرنا جاتا کہ اکیڈمی قائم نہیں ہوندی تو ساڑے آجی علی امجان نے انہوں کیا کہ اللہ چلو نہ ہوئی تو ود کے کار سے آخر اگلا سٹیپ بھی تو سوچنا چاہیے نا جب تک تسی اگلا سٹیپ تو سوچو کہ کی کار سو جاؤ دین تو ٹرک تلے وڑ جیسی وہ جڑا آدمی ہے وہ تو چلا گیا آر کیف مطلب ہے کہ ہر چیز ایک طریقے نال بیلنس دے نال ایک طریق رفتہ رفتہ اپنی اپنی سٹیج دے تے پہنچ دیئے اور اس نو مثبت طریقے دے نال لے جانا چاہیے دے اپنے نیچرل پروسیس دے اندر اے تہذیباں دا جڑا سفر ہوندا ہے زبان دا جڑا سفر ہوندا ہے اے دنہ تے مہینیاں تے ہفتیاں دا نہیں ہوندا اے سالاں تے صدیاں دا سفر ہوندا ہے اور اسی سفر دے کار اسی شریک ہاں لیکن اج سانے ایک کوانٹم جمپ جس نو کہندے ہیں کوانٹم لیپ ایک سانے ترک ماری ہے انشاءاللہ اس ترک دا جڑا اوے فال آؤٹ ہے جڑا اسے نتائج جڑے تھے جڑے انگریزی منگریزی دے اعتراض کرنے لوگ ہن میں تے ڈٹ کے انگریزی واڑ سا وچکار ہر شاید میں واڑنا وا پشتو بھی واڑ سا اردو بھی ہندکو دے وچکار سب کچھ واڑ دی رہسی میں نے اپنا نقطہ نظر بیان کرنا ہے میں نے نہیں کہا یہ زبان کوئی سنسکرت نہیں کی کہ دے اندر او کہندے جی سنسکرت والے کہ سنسکرت جڑا یعنی نچلی ذات دا آدمی سن لوے بولنا تا جڑا بولے اس زبان کٹ دیو جڑا سن لوے اسے کن وچ سیسا جڑا تا پات تا جاوے اے او زمانے گئے اور کمپیوٹر ایج ہے انٹرنیٹ دی ایج ہے دنیا کتے جا رہی ہے تو آنے انٹرنیٹ دی زبان انہوں کس طرح بڑھانا ہے آخر تک ہے دنیا سارا کمپیوٹر ہے تو وہ اسے سے بھی ماہرین اپنے سوچ سن کے قدم کس طرح اٹھائے جو میرا خیال ہے کہ تقریرہ تا بہت لمبی ہو چکی ہیں تو آڑا پھر بار بار میں شکریہ ادا کرنا اسی بعد اسی کھانا بار کھاسی ہیں اسے بعد گور کھٹڑی جڑی ہے پرانی ساڑی تاریخی عمارت ہے ابو تبیلے دے زمانے دی ابو تبیلے دا نام اگر سڑو ہوئے نے ایوی ٹیبل ایک اٹالین گورنر آیا جس نو کہ ایتھے سکھا نے مقرر کیتا آیا اور اس دا شوق یہ ہوندا آیا کہ اس دے کول ایک مہمان آیا ہے تو انہیں کہے کہ یار ابو تبیلے تے نے یہ پشور دے بڑے فیروشس قسم دے بڑے تکڑے لوگ ہن تے نے کس طرح انہاں تے قابو پایا انہیں کیا صبح ناشتہ کر کے آویں تو جاسی ہے تینوں میں دس سکے میں نے کس طرح پایا تو او لے گیا انہوں تا کوئی ایک میل تک پھانسیاں جڑیاں لٹکیاں ہیں تو اس تے
ਇੱਥੇ ਕੋਈ ਕੰਧਾਰ ਚੋਂ ਲੋਕ ਨਹੀਂ ਆਏ, ਪਿਸ਼ੋਰ ਦੇ ਲੋਕ ਹੈ ਜਿਹੜੇ ਫਾਂਸੀਆਂ ਸੇ ਲਟਕ ਕੇ। ਉਹ ਤਾਂ ਕਹਿੰਦੇ ਯਾਰ ਇਹ ਆਦਮੀ ਨੂੰ ਮਾਰਨੇ ਦੇ ਪੈਸੇ ਲੈਣੇ ਦੀ ਜ਼ਰੂਰਤ ਨਹੀਂ ਗੀ, ਇਹੀ ਤੁਹਾਡੀ ਮਸਜਿਦ ਮੁਹੰਮਦ ਖਾਨ ਦੇ ਗੁੰਬਦ ਤੋਂ ਚੜਾ ਕੇ ਅਤੇ ਪਿੱਛੋਂ ਅਸੀਂ ਟਿੱਕਾ ਮਾਰਦੇ ਇਸ ਥੱਲੇ ਕਿ ਜਾ ਮੀਆਂ ਤੇਰੀ ਛੁੱਟੀ ਹੋ ਗਈ। ਇਹ ਤਰੀਕਾ ਅਬੂ ਤਬੇਲੇ ਦੇ ਜ਼ਮਾਨੇ 'ਚ ਹੈ। ਉਸੀ ਅਬੂ ਤਬੇਲੇ ਦੇ ਜਿਹੜੇ ਗੋਰਖਟੜੀ ਹੈ ਉੱਥੇ ਅਸੀਂ ਹੁਣ ਜਾ ਸੀਏ ਅਤੇ ਜਾ ਕੇ ਉਸਦੀ ਕਬਰ ਤੋਂ ਉੱਥੇ ਨਹੀਂ ਗੀ, ਲੇਕਿਨ ਬਾਰ ਕੈਫ ਉਸ 'ਤੇ ਜ਼ਰਾ ਜਿਹਾ ਪਾਣੀ ਡੋਲ ਸੀ। ਸ਼ੁਕਰੀਆ ਜੀ।